अस्सलाम वालेकुम जी, मैं थोड़ा अपना होस्ट बाबा जी, सेव हिस्टोरिकल प्लेसेस ऑफ पाकिस्तान, सेव गुरुद्वारा एंड टेंपल्स ऑफ पाकिस्तान। पंजाबी कल्चर एंड हेरिटेज और खालसा राज फुटस्टेप्स इन पाकिस्तान। खालसा राज फुटस्टेप्स नू लेके आज मैं पहुंचा हाँ गोजरा टू समुंदरी रोड के उत्ते। एक पिंड है जिसका नाम है चक 46 GB और पिंड का नाम है सखीरा। सखीरा पिंड जड़ा है वो मेरे दोस्त डॉक्टर दलवीर पन्नू साहब जड़े ने उन्हां दे इंसेस्ट्रस विलेज है। मैं उस जगह ते अज पहुंचा हाँ। रिटायर्ड सूबेदार डॉक्टर अलोक सिंह और बीबी दिलीप कौर उन्हां दे मैं पिंड आया होया वहाँ। बेबे दिलीप कौर नूं मैं अज उन्हां दा पिंड दिखाना चाहना वा। उम्मीद है कि तुसीं वी उन्हां दे पिंड नूं वेख के पसंद करोगे। अजकल मौसम है सर्दी दा और गन्ना बिल्कुल तैयार है। यह देखो तुसीं कमाद जड़े ने यह रेडी ने बिल्कुल पीने जोगे ने। कणकां वी जड़ियां ने हुण उह कोई फुट फुट तो तार निकल गईयां ने। सामने लगी सरसों यह भी फुल के हुण ख़त्म होने वाली है। मूलियां जड़ियां ने वो पक के ते मुंगरे बनने वास्ते तैयार खलोतियां हुई हैं। यह इलाका जड़ा है बड़ा जरखेज़ इलाका है और इत्थे जड़ा है बहुत कुछ पैदा होंदा है। यह सामने लगे हुए ने बेर। यह बेरियां दे बेर ने हले थोड़े जने कच्चे ने। यह पिछे भी बेरी है और उस तो बाद आ जाता है यह लसूड़ा। यह लसूड़े के बूटे लाए जाते हैं। यदा पिकल बनता है, यदा अचार बनता है। यह पिछले पासे लगे हुए हैं मैंगो के ट्री नाल लगिया हुई ने टालियाँ। यह जा रहा पिंड का खाला। और वो उठ रहा धुआं सामने। यह धुआं उठ रहा है गुड़ बन रहा इतने। तो मैं थोड़ी देर बाद लै चलना वा। गुड़ किसमें बनता है एक दिन पहले दिखाया सी मैं शक्कर बनने हुए हाँ। मेरा हसदा वसदा पंजाब मैं सोने पंजाब की रैतल बैत जिन्हू 2000 साल पहले तो लुटना शुरू किया गया और आज तक पंजाब नू ही सिर्फ लुटिया जा रहा है। और की वजह है कि सिर्फ पंजाब ही क्यों इस चीज़ दे विच आंदा है? क्योंकि पंजाब की मिट्टी सोना उगलती है। एदा पानी शहद वर्गा मिठा और इत्थे दे लोग जड़े ने बावफा। और अगर 1000 साल भी गुजर जाएंगे होर तो ये मिट्टी जड़ी है जानदार लोग पैदा करते हैं। बुजदिल लोगों की पैदावार इत्थे नहीं होंगी। इत्थे हर बंदा अपने हाथ की करके खाण वाला है। बुजुर्गों वेखो सिर ते पट्ठे की पंड चुकी हुई है। उम्र का तकाजा देखो लेकिन अपने काम तो नहीं हारते। यह पट्ठा जत्था करते हुए एक वीर जी और ओ सामने देखो तुसी गन्ना जड़ा कट के वो ले आया जा रहा है। ए गन्ना जड़ा उन्हों जोड़िया जा रहा है और गन्ना जोड़ के कित्थे लिया जाता मैं दहाना वा। इथों लिया गन्ना और यह लगा हुआ उगाया जा रहा गन्ना। इथों लैके तो ये इस साइड तक नाल नाल सारा गन्ना ही गन्ना है। शुगर केन द ऑरगैनिक प्रोसैस जोड़ा एंशियंट प्रोसैस है 2500 साल तो भी पुराना। जो लैगजेंडर आता है तो उस वेले भी उन्होंने गुड़ चखाया जाता है। तो वह गुड़ किस तरीके ना तैयार होंगे मैं आज तुम दिखा लगा वा। बीबी दिलीप कौर के पिंड का और डॉक्टर दलवीर पन्नू साहब के पिंड दे विच गुड़ किवें अज भी तैयार हो रहा है आओ देखिए। ए ओ वेलना जो पिया होया जिथे कि सारा प्रोसेस उस गन्ने नू लिया के इथों शुरू किया जाता है। वो जिहड़ा गन्ना आ रहा है उन्हू लिया के इत्थे पहले स्टॉक किया जाता है। यह गन्ना हो गया आके स्टॉक इत्थे।
ਇਹ ਹੈ ਦੇਸੀ ਬਰੀਡ ਗੰਨੇ ਦੀ ਪਾਕਿਸਤਾਨ ਦੇ ਅੰਦਰ ਜਿਹੜਾ ਦੇਸੀ ਗੰਨਾ ਉਗਾਇਆ ਜਾਂਦਾ ਉਹ ਹੈ। ਦੋ ਤਿੰਨ ਕਿਸਮਾਂ ਨੇ ਗੰਨੇ ਦੀਆਂ, ਲੇਕਿਨ ਮਿਠਾਸ ਦੇ ਲਿਹਾਜ਼ ਦੇ ਨਾਲ ਇਹਨੂੰ 84, 54 ਔਰ ਇਸ ਤਰ੍ਹਾਂ ਦੀਆਂ ਦੋ ਤਿੰਨ ਵਰਾਇਟੀਆਂ ਨੇ ਜਿਹੜੀਆਂ ਕਿ ਉਹ ਯੂਜ਼ ਹੁੰਦੀਆਂ ਨੇ। ਦੇਖ ਕੇ ਮੂੰਹ 'ਚ ਪਾਣੀ ਆ ਜਾਂਦਾ, ਲੇਕਿਨ ਹੁਣ ਮੂੰਹ ਅਗਰ ਚੁੱਪ ਹੋ ਤਾਂ ਪੱਛ ਵੀ ਲੱਗਦੇ ਨੇ। ਇਹ ਹੁਣ ਉਹ ਵੇਲਣੇ ਖਤਮ ਹੋ ਕੇ ਮਾਡਰਨ ਵੇਲਣੇ ਆ ਗਏ ਜਿਹੜੇ ਕਿ ਜਨਰੇਟਰ ਦੇ ਰਾਹੀਂ ਚੱਲਦੇ ਨੇ। ਇਹ ਮਾਡਰਨ ਵੇਲਣਾ, ਇੱਥੋਂ ਦੀ ਗੰਨਾ ਵਿੱਚ ਲਾਇਆ ਜਾਂਦਾ ਔਰ ਇਹ ਜਾ ਰਿਹਾ। ਇਹ ਰੋਹ ਜਿਹੜੀ ਹੈ, ਇਹ ਵੀਰ ਜੀ ਇਹ ਰੋਹ ਇਕੱਠੀ ਕਰ ਰਹੇ ਨੇ ਗੰਨੇ ਦੇ ਰਸ ਨੂੰ, ਜਾਂ ਜਿਹੜਾ ਜੂਸ ਆਫ ਸ਼ੂਗਰ ਕੇਨ ਹੈ ਉਹਨੂੰ ਇਸ ਚੀਜ਼ ਦੇ ਅੰਦਰ ਲੈ ਕੇ ਆਇਆ ਜਾਂਦਾ। ਸ਼ੂਗਰ ਕੇਨ ਦਾ ਜਿਹੜਾ ਪ੍ਰੋਸੈਸ ਹੈ, ਇਹ ਰਸ ਜਿਹੜਾ ਇਹਦੇ ਵਿੱਚ ਪਿਆ ਹੋਇਆ ਔਰਗੈਨਿਕ ਤਰੀਕੇ ਦੇ ਨਾਲ, ਇਹਦੇ 'ਚ ਕੋਈ ਸਿੰਥੈਟਿਕ ਜਾਂ ਔਰਨਾਮੈਂਟਲ ਕੋਈ ਚੀਜ਼ ਨਹੀਂ ਪਾਈ ਜਾਂਦੀ। ਲਿਆਇਆ ਜਾਂਦਾ ਇਸ ਕੜਾਹ ਦੇ ਅੰਦਰ। ਕੜਾਹ ਤੋਂ ਤਾਂ ਹਰ ਪੰਜਾਬੀ ਜਿਹੜਾ ਉਹ ਵਾਕਿਫ ਹੈ, ਭਾਵੇਂ ਜਲੇਬੀਆਂ ਬਣਾ ਲਓ ਅਤੇ ਭਾਵੇਂ ਇਹਦੇ 'ਚ ਕੜਾਹ ਪਕਾ ਲਓ ਅਤੇ ਭਾਵੇਂ ਪੱਕੇ ਹੋਏ ਚੌਲ ਜਿਹੜੇ ਨੇ ਪ੍ਰਿਜ਼ਰਵ ਕਰ ਲਵੋ। ਜਦੋਂ ਗੰਨਿਆਂ ਦਾ ਸੀਜ਼ਨ ਨਹੀਂ ਹੁੰਦਾ ਤਾਂ ਮੁਖਤਲਿਫ ਕੰਮਾਂ ਵਾਸਤੇ ਇਹ ਕੜਾਹ ਜਿਹੜਾ ਉਹਨੂੰ ਇਸਤੇਮਾਲ ਕੀਤਾ ਜਾਂਦਾ। ਫਿਰ ਉਸ ਤੋਂ ਬਾਅਦ ਇਸ ਜਗ੍ਹਾ ਦੇ ਉੱਤੇ ਪ੍ਰੋਸੈਸ ਹੁੰਦਾ ਹੋਇਆ, ਇਹ ਗਰਮ ਹੁੰਦਾ। ਗਰਮ ਹੋਣ ਤੋਂ ਬਾਅਦ ਜਿਹੜਾ ਉਹਨੂੰ ਗਾੜਾ ਕੀਤਾ ਜਾਂਦਾ। ਬਹੁਤ ਜ਼ਿਆਦਾ ਗਾੜਾ ਕਰਨ ਤੋਂ ਬਾਅਦ ਇਹਦੀ ਕੀ ਕੰਡੀਸ਼ਨ ਹੁੰਦੀ ਹੈ, ਇਹ ਦੇਖੋ ਤੁਸੀਂ। ਇਹ ਗੁੜ ਜਿਹੜਾ ਕਿ ਬੜੇ ਆਰਾਮ ਨਾਲ ਅਸੀਂ ਕਹਿ ਦਿੰਦੇ ਹਾਂ ਨਾ, ਮੂੰਹ 'ਚ ਪਾਣੀ ਆ ਜਾਂਦਾ ਮਿੱਠਾ, ਇੰਨਾ ਸੌਖਾ ਕੰਮ ਨਹੀਂ ਔਰ ਹਰ ਬੰਦੇ ਦਾ ਕੰਮ ਨਹੀਂ ਹੈ। ਇਹ ਬੜਾ ਸਬਰ ਔਰ ਤਹੱਮਲ ਦੇ ਨਾਲ ਕਰਨ ਵਾਲਾ ਕੰਮ ਹੈ। ਇਹ ਦੇਖੋ, ਇਹ ਉਹ ਪੇਸੀਆਂ ਜਿਹੜੀਆਂ ਤੁਸੀਂ ਫਟਾਫਟ ਮੂੰਹ 'ਚ ਪਾ ਕੇ ਅਤੇ ਖਾ ਜਾਂਦੇ ਹੋ, ਲੇਕਿਨ ਉਸਨੂੰ ਜਦੋਂ ਅਗਰ ਤਿਆਰੀ ਤੁਸੀਂ ਦੇਖੋ ਤਾਂ ਕਾਫੀ ਡਿਫੀਕਲਟ ਹੈ। ਮਿਹਨਤ ਔਰ ਸਬਰ ਅਮੋਸ ਕੰਮ ਹੈ। ਔਰ ਜਦੋਂ ਇਹ ਸੀਜ਼ਨ ਆਉਂਦਾ ਤਾਂ ਹਰ ਉਮਰ ਦਾ ਬੱਚਾ ਔਰ ਵੱਡਾ ਜਿਹੜਾ ਉਹ ਆਪਣੇ ਆਪਣੇ ਕੰਮ ਦੇ ਵਿੱਚ ਜੁੱਪ ਜਾਂਦਾ। ਕੋਈ ਗੰਨੇ ਵੱਢਣ 'ਤੇ ਹੈ ਅਤੇ ਕੋਈ ਆਗ ਲਾਉਣ 'ਤੇ ਹੈ, ਕੋਈ ਛਲਾਈ ਕਰਨ 'ਤੇ ਹੈ ਅਤੇ ਕੋਈ ਪੀੜਨੇ 'ਤੇ ਹੈ, ਕੋਈ ਰੋਹ ਨੂੰ ਇਕੱਠਾ ਕਰਨ 'ਤੇ ਹੈ ਅਤੇ ਕੋਈ ਅੱਗ ਬਾਲਣ 'ਤੇ ਹੈ। ਤੁਸੀਂ ਹਰ ਉਮਰ ਦਾ ਬੰਦਾ ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਦਿਖਾਇਆ ਉੱਥੋਂ ਬੱਚੇ ਜਿਹੜੇ ਸੀ ਗੰਨੇ ਸਾਫ਼ ਕਰ ਰਹੇ ਸਨ। ਫਿਰ ਉਸ ਤੋਂ ਬਾਅਦ ਇਹ ਬਜ਼ੁਰਗ ਤੁਸੀਂ ਦੇਖੋ ਜਿਨ੍ਹਾਂ ਦਾ ਜ਼ਿਆਦਾ ਤਜਰਬਾ, ਉਹ ਬੈਠੇ ਨੇ ਕੜਾਹ ਦੇ ਉੱਤੇ। ਇਹਨਾਂ ਨੇ ਰੋਹ ਦੀ ਨਾਲ ਨਾਲ ਗਰਮ ਹੁੰਦਿਆਂ ਹੁੰਦਿਆਂ ਸਫਾਈ ਕਰਨੀ ਹੈ। ਸਫਾਈ ਕਰਨ ਤੋਂ ਬਾਅਦ ਜਦੋਂ ਇਹ ਗਾੜਾ ਹੋਏਗਾ ਤਾਂ ਫਿਰ ਆਏਗਾ ਇਹਦੇ ਵਿੱਚ, ਇਹਦੇ 'ਚ ਮਾਰਿਆ ਜਾਂਦਾ ਫਾਈਨਲੀ ਗਰਮਾਲਾ। ਗਰਮਾਲਾ ਮਾਰ ਕੇ ਇਸ ਜਿਹੜੀ ਚਾਸ਼ ਹੈ ਉਹਨੂੰ ਠੰਡਾ ਕੀਤਾ ਜਾਂਦਾ। ਅਸਲਾਮ ਵਾਲੇਕੁਮ ਜੀ। ਬਾਬਾ ਜੀ ਕਿੰਨੀ ਕਿੰਨੀ ਉਮਰ ਹੈ ਆਪਣੀ? ਅੱਛਾ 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 ਤੇ ਇਹ ਇਹ ਤੁਸੀਂ ਕਿਹਦੇ ਕੋਲੋਂ ਕੰਮ ਸਿੱਖਿਆ ਗੁੜ ਬਣਾਉਣ ਵਾਲਾ? ਅੱਛਾ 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 ਪਿਓ ਦਾਦੇ ਤੋਂ ਹੈ। ਤੇ ਤੁਹਾਡਾ ਨਾਮ ਕੀ ਹੈ? ਅਫਜ਼ਲ ਹੈ। ਤੇ ਤੁਸੀਂ ਕਿੱਥੋਂ ਹਾਜ਼ਰ ਹੋ ਕੇ ਆਏ ਆ ਇੱਥੇ ਦੇਸੀ? ਕਿਹੜੀ ਜਗ੍ਹਾ ਤੋਂ? ਜ਼ਿਲ੍ਹੇ ਗੁਰਦਾਸਪੁਰ ਤੋਂ। ਅੱਛਾ ਜੀ, ਫਿਰ ਤਾਂ ਤੁਸੀਂ ਮੇਰੇ ਗ੍ਰਾਹੀ ਹੋ। ਇਹ ਵੀ ਗੁਰਦਾਸਪੁਰ ਤੋਂ ਆਏ ਹੋਏ ਨੇ ਮਾਈਗ੍ਰੇਟ ਹੋ ਕੇ। ਪਿੰਡ ਦਾ ਨਾਮ ਕੀ ਸੀ ਜੀ? ਗੁਰਦਾਸਪੁਰ ਦੇ ਲਾਗੇ ਸੀ? ਗੁਰਦਾਸਪੁਰ ਦੇ ਲਾਗੇ ਨੇ ਜੀ। ਇਹ ਬਾਬਾ ਜੀ ਬਾਈ ਬਰਥ ਜਿਹੜੇ ਨੇ ਗੁਰਦਾਸਪੁਰ ਦੇ ਨੇ ਔਰ ਤੁਸੀਂ ਦੇਖ ਰਹੇ ਹੋ ਉਹ ਕਹਿ ਰਹੇ ਨੇ ਕਿ ਇਹ ਇੱਕ ਐਂਸ਼ੰਟ ਕੰਮ ਹੈ, ਉਹ ਇੱਕ ਤਾਰੀਖੀ ਕੰਮ ਹੈ। ਮੈਂ ਆਪਣੇ ਵੱਡਿਆਂ ਤੋਂ ਸਿੱਖਿਆ ਔਰ ਅੱਗੇ ਸਿੱਖਣ ਤੋਂ ਬਾਅਦ ਤੁਸੀਂ ਦੇਖੋ ਕਿ ਅੱਗੇ ਨੌਜਵਾਨ ਨਸਲ ਨੂੰ ਪੀੜ੍ਹੀ ਦਰ ਪੀੜ੍ਹੀ ਕਿਸ ਤਰ੍ਹਾਂ ਜਿਹੜਾ ਇਹ ਪਹੁੰਚਾਇਆ ਜਾ ਰਿਹਾ। ਗੱਲ ਹੁੰਦੀ ਹੈ ਈਸਟ ਔਰ ਵੈਸਟ ਪੰਜਾਬ ਦੀ, ਤੁਸੀਂ ਫਰਕ ਦੇਖ ਲਵੋ ਕਿ ਜਿਹੜੇ ਲੋਕ ਉੱਧਰੋਂ ਆਏ ਨੇ ਉਹਨਾਂ ਨੇ ਆਪਣੀ ਰਹਿਤ ਬਹਿਤ ਔਰ ਆਪਣਾ ਵਿਰਸਾ ਜਿਹੜਾ ਉਹ ਨਹੀਂ ਛੱਡਿਆ। ਆਉਂਦੇ ਸਮੇਂ ਦੇ ਵਿੱਚ ਆਪਣੇ ਬੱਚਿਆਂ ਨੂੰ ਟ੍ਰੀਟ ਕੀਤਾ ਔਰ ਨੌਜਵਾਨ ਨਸਲ ਹੈ ਹਾਰਡਲੀ, ਦੇਖੋ ਤੁਸੀਂ 21 ਤੋਂ 22 ਸਾਲ ਦੀ ਉਮਰ ਦਾ ਨੌਜਵਾਨ ਬੈਠਾ ਹੋਇਆ, ਲੇਕਿਨ ਕਿਹੜੇ ਸੋਹਣੇ ਤਰੀਕੇ ਨਾਲ ਪੇਸੀਆਂ ਬਣਾ ਰਿਹਾ ਗੁੜ ਦੀਆਂ ਔਰ ਉਹ ਬਜ਼ੁਰਗ ਜਿਹੜੇ ਨੇ ਉਹਨਾਂ ਨੂੰ ਨਾਲ ਨਾਲ ਗਾਈਡ ਕਰਦੇ ਨੇ। ਅਗਰ ਸਾਡੇ ਤਮਾਮ ਪੰਜਾਬੀ ਜਿਹੜੇ ਬਜ਼ੁਰਗ ਨੇ ਆਪਣੇ ਬੱਚਿਆਂ ਨੂੰ ਆਉਣ ਵਾਲੇ ਵੇਲੇ ਦੇ ਵਿੱਚ ਇਸੇ ਤਰ੍ਹਾਂ ਪੰਜਾਬੀ ਜਿਹੜੀ ਰਹਿਤ ਬਹਿਤ ਹੈ ਉਹਨੂੰ ਅੱਗੇ ਟ੍ਰਾਂਸਫਰ ਕਰਦੇ ਰਹਿਣ ਜਾਂ ਉਹਨਾਂ ਨੂੰ ਸੀਨਾ ਬਸੀਨਾ ਅੱਗੇ ਚਲਾਉਂਦੇ ਰਹਿਣ ਇਸ ਤਾਲੀਮ ਨੂੰ, ਤਾਂ ਨੋ ਡਾਊਟ
ਜਿਹੜਾ ਕਿ ਬਹੁਤ ਵੱਡੇ ਵੱਡੇ ਰਾਈਟਰਸ ਨੇ, ਬਹੁਤ ਬਹੁਤ ਵੱਡੇ ਸੈਂਟਸ ਨੇ ਕਿਹਾ ਹੈ, ਜਿਨ੍ਹਾਂ ਦੇ ਵਿੱਚ ਬਾਬਾ ਫਰੀਦ ਔਰ ਬਾਬਾ ਗੁਰੂ ਨਾਨਕ ਸਾਹਿਬ ਦੀ ਦੋ ਅਲਫਾਜ਼ ਮੈਂ ਕਹਾਂਗਾ ਪੰਜਾਬੀ ਵਾਸਤੇ ਕਿ ਜਦ ਤੱਕ ਪੰਜਾਬੀ ਬਾਕੀ ਹੈ, ਧਰਤੀ ਬਾਕੀ ਹੈ, ਕੋਈ ਪੰਜਾਬੀਆਂ ਨੂੰ ਖਤਮ ਨਹੀਂ ਕਰ ਸਕਦਾ। ਅਤੇ ਉਹਦੀ ਤੁਹਾਨੂੰ ਜ਼ਿੰਦਾ ਮਿਸਾਲ ਜਿਹੜੀ ਹੈ, ਮੈਂ ਪਿੰਡ ਸੁਖੀਰਾ ਚੱਕ 46 ਦੇ ਅੰਦਰ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ ਵਾਂ। ਮੈਂ ਹਾਂ ਤੁਹਾਡਾ ਆਪਣਾ ਹੋਸਟ ਬਾਬਾ ਜੀ, ਔਰ ਤੁਸੀਂ ਦੇਖ ਰਹੇ ਹੋ ਹਾਓ ਟੂ ਮੇਕ ਅ ਔਰਗੈਨਿਕ ਸ਼ੂਗਰ। ਜੇ ਸ਼ੂਗਰ ਚੰਕਸ, ਬਰਾਊਨ ਸ਼ੂਗਰ, ਸ਼ੱਕਰ, ਇਹਦੇ ਤਮਾਮ ਨਾਮ ਜਿਹੜੇ ਨੇ ਉਹ ਰੱਖੇ ਗਏ ਨੇ। ਤਾਂ ਦੇਖਦੇ ਰਹੋ ਤੁਸੀਂ ਫਿਰ ਪੰਜਾਬੀ ਕਲਚਰ ਐਂਡ ਹੈਰੀਟੇਜ ਔਰ ਖਾਲਸਾ ਰਾਜ ਫੁੱਟਸਟੈਪਸ ਇਨ ਪਾਕਿਸਤਾਨ। ਅਸਲ ਦੇ ਵਿੱਚ ਤਾਂ ਤੁਹਾਨੂੰ ਮੈਂ ਦਿਖਾਉਣ ਲਈ ਆਇਆ ਸੀ ਪਿੰਡ ਜਿਹੜਾ ਬੇਬੇ ਦਲੀਪ ਕੌਰ ਦਾ, ਜਿਹੜੀ ਕਿ ਗ੍ਰੈਂਡ ਮਦਰ ਨੇ ਡਾਕਟਰ ਦਲਵੀਰ ਪੰਨੂ, ਡੈਂਟਿਸਟ ਨੇ USA ਕੈਲੀਫੋਰਨੀਆ ਦੇ ਵਿੱਚ ਮੇਰੇ ਦੋਸਤ। ਅਤੇ ਇਹ ਉਹ ਦੇਖ ਲੈਣ ਕਿ ਅੱਜ ਕੱਲ੍ਹ ਉਹਨਾਂ ਦੇ ਪਿੰਡ ਦੇ ਵਿੱਚ ਜਿਹੜੀਆਂ ਪੰਜਾਬੀ ਐਕਟੀਵਿਟੀਜ਼ ਨੇ ਉਹ ਕਿਸ ਤਰੀਕੇ ਨਾਲ ਜਾਰੀ ਨੇ। ਅਤੇ ਇਹ ਸੀ ਡੇਰਾ ਪੰਜਾਬੀਆਂ ਦਾ, ਜਿੱਥੇ ਅੱਜ ਵੀ ਪੰਜਾਬੀ ਰਹਿਤ ਬਹਿਤ ਔਰ ਪੰਜਾਬੀ ਜਿਹੜਾ ਕਲਚਰ ਹੈ ਉਹਨੂੰ ਕਿਸ ਤਰੀਕੇ ਨਾਲ ਬਚਾ ਕੇ ਰੱਖਿਆ ਗਿਆ। ਅਗਰ ਦੋਵਾਂ ਪਾਸੇ ਪੰਜਾਬ ਦੇ ਕਲਚਰ ਨੂੰ ਐਸੇ ਤਰੀਕੇ ਨਾਲ, ਰਹਿਤ ਬਹਿਤ ਨੂੰ ਐਸੇ ਤਰੀਕੇ ਦੇ ਨਾਲ ਅਗਰ ਬਚਾਇਆ ਜਾਵੇ ਤਾਂ ਨੋ ਡਾਊਟ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਉਹ ਪੰਜਾਬੀ ਕਿਤੇ ਵੀ ਮਾਰ ਨਹੀਂ ਖਾ ਸਕਦੇ। ਹਮੇਸ਼ਾ ਉਹ ਕੌਮਾਂ ਮਾਰ ਖਾਂਦੀਆਂ ਨੇ ਜਿਹੜੀ ਆਪਣੇ ਕਲਚਰ, ਹੈਰੀਟੇਜ ਔਰ ਆਪਣੇ ਵਿਰਸੇ ਨੂੰ ਛੱਡ ਕੇ ਅੱਗੇ ਨੂੰ ਵਧਣ ਦੀ ਕੋਸ਼ਿਸ਼ ਕਰਦੀਆਂ ਨੇ। ਬਹੁਤ ਜ਼ਿਆਦਾ ਸਾਰੇ ਲੋਕ ਮੈਨੂੰ ਈਸਟ ਪੰਜਾਬ ਤੋਂ ਇਸ ਚੀਜ਼ ਦਾ ਗਿਲਾ ਕਰਦੇ ਨੇ ਕਿ ਸਾਡੇ ਪੰਜਾਬ 'ਚ ਇਹ ਮੁੱਕ ਗਿਆ, ਸਾਡੇ ਪੰਜਾਬ 'ਚ। ਗੱਲ ਇਹ ਨਹੀਂ ਹੈ, ਮਾਡਰਨ ਹੋਣ ਦਾ ਮਕਸਦ ਇਹ ਨਹੀਂ ਹੈ ਕਿ ਤੁਸੀਂ ਆਪਣਾ ਵਿਰਸਾ ਛੱਡ ਦਿਓ ਔਰ ਆਪਣੀ ਮਾਂ ਬੋਲੀ ਨੂੰ ਭੁੱਲ ਜਾਵੋ ਔਰ ਆਪਣੇ ਤੌਰ ਤਰੀਕੇ ਔਰ ਆਪਣੇ ਫੋਰ ਫਾਦਰਸ ਦੇ ਜਿਹੜੇ ਫੁੱਟਸਟੈਪਸ ਹਨ ਉਹਨਾਂ ਨੂੰ ਛੱਡ ਕੇ ਅੱਗੇ ਵਧਣ ਦੀ ਕੋਸ਼ਿਸ਼ ਕਰੋਗੇ ਤਾਂ ਹਮੇਸ਼ਾ ਉਹ ਕੌਮ ਗਾਂ ਜਾਣ ਦੀ ਬਜਾਏ ਪਛਾਣ ਆਉਂਦੀ ਹੈ। ਇੱਥੇ ਛੱਡ ਜਾਣ ਨਾ ਕਿਤੇ ਕੰਮ।